ਸ਼ਾਵਾ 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 ਬੰਨਦੇ ਬੰਨਦੇ ਦਵਾ ਦਵ ਬਹਿਰੇਂਜ ਨੇ ਪੂਰੀ ਦੁਨੀਆਂ ਤੇ ਜਾਂਦੀ ਭਾਈ ਬਹਿਰੇਂਜ ਨੀ ਜਾਣੀ ਹੈ, ਨਹੀਂ ਪੂਰੀ ਦੁਨੀਆ ਤੇ ਜਾਣੀ, ਹਰ ਜਗ੍ਹਾ ਤੇ ਜਾਣੀ। ਹਰ ਜਗ੍ਹਾ ਤੇ ਜਾਣੀ, ਹਰ ਜਗ੍ਹਾ ਤੇ ਵਰਲਡ ਤੇ। ਉਹਨਾਂ ਦੀ ਬਣਾਉਣਾ ਇਹ ਸਹੀ ਆਖਰੀ ਦਿਨ ਆਖਰੀ ਸ਼ਾਵਾ ਸ਼ਾਵਾ ਝੁੱਟੀ ਲਾ ਦਿਓ। ਆਹ ਬੰਦੇ ਜੀ ਕਣਕ ਪਾਉਣ ਡੇ, ਬੜੀ ਸਪੀਡ ਨਾਲ ਪਾਉਣ ਡੇ ਆ। ਸੁਬਾਹ ਦੀ 3 ਕਨਾਲਾਂ ਕਣਕ ਪਾਈ ਹੈ ਅਤੇ 40 ਭਰੀਆਂ ਹੋਈਆਂ ਨੇ, ਠੀਕ ਹੈ। ਅਤੇ 5 ਬੱਕਰੀਆਂ ਦਾ ਦੁੱਧ ਪੀ ਗਏ ਆ ਇਹ ਚਾਹ 'ਚ ਉਬਾਲ ਕੇ। ਆਹ ਅਤੇ 12 ਕਿਲੋ ਆਟਾ ਖਾਧਾ ਇਹਨਾਂ ਸੁਬਾਹ ਦਾ ਪਕਾ ਕੇ, ਠੀਕ ਆ। ਸ਼ਾਵਾ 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 ਜ਼ੋਰ ਲਾ ਦੇ ਜ਼ੋਰ। ਆਹ ਸਾਡਾ ਚਾਚਾ ਜੀ, ਠੀਕ ਹੈ। ਅਤੇ ਇਹ ਹੁਣ 95 ਸਾਲ 'ਚ ਜਾ ਰਿਹਾ, ਓਵਰ ਡੇਟ ਹੀ ਆ, ਹੁਣ ਪਤਾ ਨਹੀਂ ਕਦੋਂ ਕੀ ਹੁੰਦਾ ਇਹ ਕੋਈ ਪਤਾ ਨਹੀਂ। ਚਾਚਾ ਜੀ ਦੱਸੋ। ਨਹੀਂ ਨਹੀਂ ਇੱਦਾਂ ਨਹੀਂ, ਗੱਲ ਕਰੋ, ਕੋਈ ਫਰਮਾਓ। ਮੈਂ ਕੀ ਫਰਮਾਉਣਾ, ਰੁਪਈਆ 4-5 ਲੱਖ ਲਈ ਆ ਮੁੱਲ। ਅੱਛਾ,
ਪੈਸੇ ਦੇਣੇ ਗਰੀਬ ਆਦਮੀ ਮੰਗੇ ਆਲੇ ਨੂੰ ਲਿਆ ਕੇ ਖਾਂਦਾ ਚਾਰਾ ਕਰਨ ਕਦੇ ਆਲਣੇ ਵਾਲੇ ਤੇ ਆਪ ਇੱਥੇ ਆਉਂਦੇ ਤੇ ਤੂੰ ਕਿਉਂ ਉੱਥੇ ਮੰਗਣ ਜਾਂਦਾ ਉੱਥੇ ਉੱਥੇ ਸਸਤੀ ਚੀਜ਼ ਲੱਭ ਆਹ ਚਾਚੇ ਦਾ ਮਾਲ ਆ ਸਾਰਾ ਜੀ ਆਹ ਵੇਖੋ ਜੀ ਠੀਕ ਆ ਆਹ ਡੰਗਰ ਮਾਲ ਚਾਚੇ ਦਾ ਤੇ ਹਜੇ ਕਹਿੰਦਾ ਮੈਂ ਗਰੀਬ ਹਾਂ ਉਹ ਪਰ ਇਹ ਲੰਮੀ ਪੂਛ ਵਾਲੀ ਬੱਕਰੀ ਵੀ ਚਾਚੇ ਦੀ ਠੀਕ ਹੈ ਐਡੀ ਲੰਮੀ ਪੂਛ ਆਹ ਵੇਖੋ ਲੈ ਤੇ ਇਹਨੂੰ ਕਿਹਾ ਵੀ 5 ਕਿਲੋ ਦੁੱਧ ਸਵੇਰ ਤੇ 5 ਕਿਲੋ ਸ਼ਾਮ ਨੂੰ ਪੀਆ ਕਰ ਤੇ ਪੀਂਦਾ ਨਹੀਂ ਆ ਕਹਿੰਦਾ ਵੀ ਮੈਂ ਜੇ ਬਹੁਤਾ ਖਾ ਲਿਆ ਤਾਂ ਮੋਟਾ ਹੋ ਜਾਣਾ ਠੀਕ ਆ ਅੱਗੇ ਬੜਾ ਮੋਟਾ ਹਾਂ ਤੇ ਉਹ ਇਸ ਕਰਕੇ ਨਾ ਸੁੱਕ ਗਿਆ ਵੇਖੋ ਆਹ ਹੱਥਾਂ ਦੇ ਹਾਲ ਵੇਖੋ ਜੀ ਇਹ ਬਿਲਕੁਲ ਹੁਣ ਆਹੋ ਸਮਝ ਤੇ ਗਏ ਹੀ ਹੋਣੇ ਹੋ ਤੁਸੀਂ ਧੁੱਪੇ ਬੈਠਾ ਤੇ ਪਾਣੀ ਵੀ ਧੁੱਪੇ ਰੱਖਿਆ ਵੇਖੋ ਜੀ ਹਾਂ ਇਹ ਦੇਸੀ ਬੰਦੇ ਤੇ ਪੁਰਾਣੀਆਂ ਖੁਰਾਕਾਂ ਕਹਿੰਦੇ ਖਾਧੀਆਂ ਤੇ ਹੁਣ ਦੁੱਧ ਨਹੀਂ ਪੀਣਾ ਆਹੋ ਵੇਖੋ ਆਹ ਮੁੰਡਾ ਇਹਨੇ ਰੱਖਿਆ ਚੇਲਾ ਨਾਲ ਲਾ ਦਿੰਦਾ ਤੇ ਡੰਗਰ ਮੋੜਨ ਨੂੰ ਆਹ ਮਾਲ ਸਾਰਾ ਇਹਨੇ ਰੱਖਿਆ ਵੇਖੋ ਜੀ ਹਜੇ ਕਹਿੰਦਾ 5 ਲੱਖ ਰੁਪਈਆ ਚਾਹੀਦਾ ਤੇ ਦੋ ਬਾਜ ਵੀ ਰੱਖੇ ਇਹਨੇ ਆ ਵੇਖੋ ਉੱਤੇ ਉੱਡਦੇ ਫਿਰਦੇ ਜੇ ਕਿਤੇ ਦੂਰ ਨੇੜੇ ਸਨੇਹ ਸਨੂਹ ਭੇਜਣਾ ਹੋਵੇ ਤੇ ਇਹ ਭੇਜ ਭੁਜ ਦਿੰਦਾ ਇੱਧਰ ਬੰਦੇ ਲਾਏ ਕਣਕ ਵੱਢਣ ਨੂੰ ਇਹਨੇ ਆਹ ਲਓ ਕਣਕ ਵੱਢ ਦਿਓ ਮੇਰੀ ਠੀਕ ਹੈ ਅਤੇ ਹਜੇ ਇਹ ਕਹਿੰਦਾ ਮੈਂ ਗਰੀਬ ਹਾਂ ਬਾਕੀ ਗੱਲਾਂ ਹੁਣ ਅਗਲੇ ਬਲੌਗ 'ਚ ਕਰਾਂਗੇ ਅਤੇ ਅੱਜ ਦੇ ਵਾਸਤੇ ਇੰਨਾ ਹੀ ਬੜਾ ਠੀਕ ਹੈ ਅਤੇ ਮੇਰੇ ਚੈਨਲ ਨੂੰ ਹਿੱਟ ਰਿਵਿਊ ਨੂੰ ਲਾਈਕ ਵੀ ਕਰਨਾ ਅਤੇ ਸ਼ੇਅਰ ਵੀ ਕਰਨਾ ਅਤੇ ਸਬਸਕ੍ਰਾਈਬ ਵੀ ਕਰਨਾ ਸਭ ਭਰਾਵਾਂ ਦੀ ਦੋਸਤਾਂ ਦੀ ਬਹੁਤ ਬਹੁਤ ਮਿਹਰਬਾਨੀ ਹੋਊਗੀ ਅਤੇ ਚਾਚੇ ਨੂੰ ਲਾਈਕ ਕਰਨਾ ਖਾਸ ਕਰਕੇ ਕਿਉਂਕਿ ਆਹ ਹੀ ਸਾਲ ਜੀ ਨਹੀਂ ਚਾਚਾ ਇਹੋ ਹੀ ਸਾਲ ਆ ਬਸ ਅਗਲੀਆਂ ਵਾਢੀਆਂ ਪਤਾ ਨਹੀਂ ਅਤੇ ਇਹਨੂੰ ਕਿਸੇ ਬਾਬੇ ਜੋਗੀ ਨੇ ਦੱਸਿਆ ਵੀ 96 ਸਾਲ ਤੋਂ ਬਾਅਦ ਤੇਰੀ ਸਮਾਧੀ ਬਣ ਜਾਣੀ ਉਹ ਸੋਰੀ ਬਾਹਰ ਲੈ